Hello everyone, welcome to my YouTube channel Harbhajan's Bio Aid। ਅੱਜ ਆਪਾਂ ਇਸ ਚੈਪਟਰ ਜਿਸ ਬਾਰੇ ਗੱਲ ਕਰਨ ਜਾ ਰਹੇ ਹਾਂ ਉਸ ਚੈਪਟਰ ਦਾ ਨਾਮ ਹੈ ਦ ਡਾਇਵਰਸਿਟੀ ਇਨ ਦ ਲਿਵਿੰਗ ਆਰਗੈਨਿਜ਼ਮਸ। ਦਿਸ ਚੈਪਟਰ ਇਜ਼ ਫਰੋਮ ਦ 9th ਕਲਾਸ। ਮੋਸਟਲੀ ਜੋ ਬੱਚੇ ਆ ਉਹਨਾਂ ਨੂੰ ਇਹ ਚੈਪਟਰ ਥੋੜ੍ਹਾ ਟਫ ਲੱਗਦਾ ਬਿਕੋਜ਼ ਇਹਦੇ ਵਿੱਚ ਕੀ ਹੁੰਦਾ ਕਿ ਜੋ ਐਨੀਮਲ ਕਿੰਗਡਮ, ਪਲਾਂਟ ਕਿੰਗਡਮ ਐਂਡ ਜੋ 5 ਕਿੰਗਡਮ ਸਿਸਟਮ ਸਾਡਾ ਚੱਲ ਰਿਹਾ ਸਾਇੰਸ ਦੇ ਵਿੱਚ, ਉਹਦੇ ਜੋ ਕਰੈਕਟਰਿਸਟਿਕਸ ਆ ਮੋਸਟਲੀ ਬੱਚਿਆਂ ਨੂੰ ਉਹਨਾਂ ਦੇ ਵਿੱਚ ਕੀ ਹੁੰਦਾ ਕਿ ਸਟੱਡੀ ਕਰਨ ਦੇ ਵਿੱਚ ਉਹਨਾਂ ਨੂੰ ਥੋੜ੍ਹੀ ਜਿਹੀ ਔਖਿਆਈ ਆਉਂਦੀ ਆ, ਥੋੜ੍ਹਾ ਜਿਹਾ ਉਹਨਾਂ ਨੂੰ ਟਫ ਲੱਗਦਾ। ਸੋ ਇਸ ਚੈਪਟਰ ਦੇ ਵਿੱਚ ਇਸ ਵੀਡੀਓ ਦੇ ਰਿਗਾਰਡਿੰਗ ਮੈਂ ਇਹੀ ਚੀਜ਼ ਦੱਸਾਂਗਾ ਕਿ ਕਿਵੇਂ ਬੱਚਿਆਂ ਨੂੰ ਆਪਾਂ ਇਹਨਾਂ ਦੇ ਕਰੈਕਟਰਸ ਨੂੰ ਸਟੱਡੀ ਕਰਨ ਲਈ ਕਿਵੇਂ ਆਪਾਂ ਇਹਨਾਂ ਨੂੰ ਸੌਖਾ ਬਣਾ ਸਕਦੇ ਹਾਂ, ਕਿਵੇਂ ਸਮਝ ਸਕਦੇ ਹਾਂ। ਸੋ ਲੈਟ ਅਸ ਸਟਾਰਟ ਵਿਦ ਦ ਚੈਪਟਰ। ਸਟਾਰਟਿੰਗ ਫਰੋਮ ਦ ਨੇਮ ਆਫ ਦ ਚੈਪਟਰ ਦ ਡਾਇਵਰਸਿਟੀ ਇਨ ਦ ਲਿਵਿੰਗ ਆਰਗੈਨਿਜ਼ਮਸ। ਮਤਲਬ ਇਹਦਾ ਕੀ ਬਣਦਾ, ਡਾਇਵਰਸਿਟੀ ਹੁੰਦੀ ਆ ਵੇਰੀਅਸ ਟਾਈਪਸ ਮਤਲਬ ਅਲੱਗ ਪ੍ਰਕਾਰ ਦਾ ਹੋਣਾ। ਇੱਥੇ ਗੱਲ ਕਿਹਦੀ ਕੀਤੀ ਜਾ ਰਹੀ ਹੈ, ਇੱਥੇ ਗੱਲ ਕੀਤੀ ਜਾ ਰਹੀ ਹੈ ਲਿਵਿੰਗ ਆਰਗੈਨਿਜ਼ਮਸ ਦੀ। ਮਤਲਬ ਅਲੱਗ ਪ੍ਰਕਾਰ ਦੇ ਲਿਵਿੰਗ ਆਰਗੈਨਿਜ਼ਮਸ, ਉਹਨਾਂ ਦੀਆਂ ਟਾਈਪਸ, ਉਹਨਾਂ ਦੀਆਂ ਕੈਟਾਗਰੀਜ਼, ਉਹਨਾਂ ਦੀਆਂ ਸਬ ਕੈਟਾਗਰੀਜ਼, ਉਹਨਾਂ ਦੀ ਫਰਦਰ ਡਿਵੀਜ਼ਨਸ ਇਨਟੂ ਦਾ ਸਮੋਲਰ ਕੈਟਾਗਰੀਜ਼। ਆਪਾਂ ਇਸ ਚੈਪਟਰ ਦੇ ਵਿੱਚ ਮੇਨਲੀ ਇਸੇ ਚੀਜ਼ ਬਾਰੇ ਗੱਲ ਕਰਾਂਗੇ। ਸੋ ਮੂਵਿੰਗ ਟੂ ਦਾ ਚੈਪਟਰ, ਫਸਟ ਆਪਾਂ ਇਸ ਚੈਪਟਰ ਦੇ ਵਿੱਚ ਆਉਣ ਵਾਲੀਆਂ ਕੁਝ ਇੰਪੋਰਟੈਂਟ ਡੈਫੀਨੇਸ਼ਨਸ ਬਾਰੇ ਗੱਲ ਕਰਾਂਗੇ। ਫਸਟ ਆਫ ਆਲ, what is taxonomy? In this chapter the main definitions are like taxonomy, classification and evolution. These are the main definitions ਜਿਨ੍ਹਾਂ ਨੂੰ ਆਪਾਂ ਕੀ ਕਰਨਾ, ਥੋੜ੍ਹਾ ਯਾਦ ਕਰਨ ਦੀ ਕੋਸ਼ਿਸ਼ ਕਰਨੀ ਹੈ ਬਿਕੋਜ਼ ਇਹਨਾਂ ਦੇ ਬੇਸ 'ਤੇ ਹੀ ਸਾਰਾ ਇੱਕ ਚੈਪਟਰ ਆਪਾਂ ਸਟੱਡੀ ਕਰਨਾ। ਸਭ ਤੋਂ ਪਹਿਲਾਂ ਅਗਰ ਆਪਾਂ ਗੱਲ ਕਰੀਏ ਜਿਵੇਂ ਤੁਸੀਂ ਦੇਖ ਰਹੇ ਹੋ ਟੈਕਸੋਨਮੀ ਕੀ ਹੁੰਦੀ ਹੈ? ਟੈਕਸੋਨਮੀ ਇਜ਼ ਅ part of science that deals with the identification, classification and nomenclature। ਇਹਦੇ ਵਿੱਚ ਕੀ ਗੱਲ ਕਰਦੇ ਆਪਾਂ, ਆਈਡੈਂਟੀਫਿਕੇਸ਼ਨ ਕੀ ਹੁੰਦਾ? ਕਿਸੇ ਵੀ ਆਪਾਂ ਲਿਵਿੰਗ ਆਰਗੈਨਿਜ਼ਮ ਦੀ ਜਦੋਂ ਸਟੱਡੀ ਕਰਦੇ ਹਾਂ ਤਾਂ ਉਹਦੇ ਵਿੱਚ ਸਾਨੂੰ ਇਹ ਹੁੰਦਾ ਕਿ ਹਾਊ ਟੂ ਆਈਡੈਂਟੀਫਾਈ ਦ ਲਿਵਿੰਗ ਆਰਗੈਨਿਜ਼ਮ। ਲਾਈਕ ਅਸੀਂ ਕਿਸੇ ਆਰਗੈਨਿਜ਼ਮ ਨੂੰ ਦੇਖ ਕੇ ਕਿਵੇਂ ਪਤਾ ਕਰ ਸਕਦੇ ਹਾਂ ਕਿ ਉਹ ਆਰਗੈਨਿਜ਼ਮ ਕਿਸ ਕੈਟਾਗਰੀ ਨਾਲ ਬਿਲੋਂਗ ਕਰਦਾ ਜਾਂ ਕਿਹੜੀ ਸਬ ਕੈਟਾਗਰੀ ਆ ਜਿਹਦੇ ਵਿੱਚ ਉਹ ਆਰਗੈਨਿਜ਼ਮ ਆ ਰਿਹਾ। ਇਧਰ ਦੈਟ ਇਜ਼ ਐਨੀਮਲ ਔਰ ਪਲਾਂਟ। ਆਪਾਂ ਕੋਈ ਗੱਲ ਕਰਦੇ ਹਾਂ ਕਿ ਲਾਈਕ ਜਾਂ ਫੰਜਾਈ ਹੈ, ਐਲਗੀ ਹੈ, ਸਮਥਿੰਗ ਲਾਈਕ ਦੈਟ। ਤਾਂ ਆਈਡੈਂਟੀਫਿਕੇਸ਼ਨ ਦੇ ਵਿੱਚ ਮੇਨਲੀ ਇਹ ਚੀਜ਼ ਆ ਜਾਂਦੀ ਹੈ ਕਿ ਹਾਊ ਟੂ ਆਈਡੈਂਟੀਫਾਈ ਦ ਆਰਗੈਨਿਜ਼ਮ। ਦੈਨ ਨੈਕਸਟ ਪਾਰਟ ਇਹਦੇ ਵਿੱਚ ਆਉਂਦਾ ਕਲਾਸੀਫਿਕੇਸ਼ਨ ਹੁੰਦਾ ਕੀ ਹੈ? ਕਲਾਸੀਫਿਕੇਸ਼ਨ ਦੀ ਆਪਾਂ ਗੱਲ ਕਰਦੇ ਹਾਂ ਟੂ ਕਲਾਸੀਫਾਈ ਸਮਥਿੰਗ, ਟੂ ਡਿਵਾਈਡ ਸਮਥਿੰਗ। ਇਹਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਆਪਾਂ ਜਿਹੜੀ ਗੱਲ ਕਰਦੇ ਹਾਂ ਲਿਵਿੰਗ ਆਰਗੈਨਿਜ਼ਮ ਅਲੱਗ ਟਾਈਪ ਦੇ ਹੈ, ਬਹੁਤ ਕਹਿ ਸਕਦੇ ਕਿ ਵੇਰੀਅਸ ਟਾਈਪਸ ਆਫ ਲਿਵਿੰਗ ਆਰਗੈਨਿਜ਼ਮਸ ਆਰ ਦੇਅਰ ਇਨ ਦਾ ਵਰਲਡ। ਤਾਂ ਉਹ ਸਾਰੇ ਲਿਵਿੰਗ ਆਰਗੈਨਿਜ਼ਮ ਨੂੰ ਆਪਾਂ ਅਗਰ ਗੱਲ ਕਰੀਏ, ਆਪਾਂ ਸਟੱਡੀ ਕਰਨ ਦੀ ਗੱਲ ਕਰੀਏ ਜਾਂ ਵੈਸੇ ਡਿਵਾਈਡ ਕਰਨ ਦੀ ਗੱਲ ਕਰੀਏ ਤਾਂ ਉਹ ਅਸੀਂ ਕਲਾਸੀਫਿਕੇਸ਼ਨ ਦੇ ਬੇਸ 'ਤੇ ਕਰ ਸਕਦੇ ਹਾਂ। ਅਤੇ ਕਲਾਸੀਫਿਕੇਸ਼ਨ ਕੀ ਚੀਜ਼ ਹੁੰਦੀ ਹੈ? ਕਲਾਸੀਫਿਕੇਸ਼ਨ ਹੁੰਦੀ ਹੈ ਕਿ ਆਪਾਂ ਜਦੋਂ ਕਿਸੇ ਆਰਗੈਨਿਜ਼ਮਸ ਨੂੰ ਆਪਾਂ ਡਿਵਾਈਡ ਕਰਦੇ ਹਾਂ ਸਬ ਗਰੁੱਪ ਦੇ ਵਿੱਚ, ਸਮੋਲ ਗਰੁੱਪਸ ਦੇ ਵਿੱਚ, ਔਨ ਦਾ ਬੇਸਿਸ ਆਫ ਸਿਮਿਲੈਰਿਟੀਜ਼ ਐਂਡ ਡਿਫਰੈਂਸਿਸ ਦੇ ਬੇਸ 'ਤੇ। ਠੀਕ ਹੈ, ਕਿਸੇ ਵੀ ਚੀਜ਼ ਨੂੰ ਲਾਈਕ ਫੋਰ ਐਗਜ਼ਾਮਪਲ ਇਫ ਵੀ ਟੇਕ ਐਗਜ਼ਾਮਪਲ ਆਫ ਅ ਸਕੂਲ। ਤਾਂ ਇੱਕ ਸਕੂਲ ਦੇ ਵਿੱਚ ਜੋ ਬੱਚੇ ਹੁੰਦੇ ਆ, ਬੱਚਿਆਂ ਦੇ ਵਿੱਚ ਕੀ ਹੁੰਦਾ ਕਿ ਕਾਫੀ ਬੱਚੇ ਹੁੰਦੇ ਆ, ਡਿਫਰੈਂਟ ਏਜ ਗਰੁੱਪਸ ਦੇ ਬੱਚੇ ਹੁੰਦੇ ਆ। ਤਾਂ ਉਹਦੇ ਵਿੱਚ ਕੀ ਹੁੰਦਾ ਕਿ ਸਾਨੂੰ ਪਤਾ ਕਿਵੇਂ ਲੱਗਦਾ ਕਿ ਬੱਚਾ ਕਿਵੇਂ ਆ, ਕਿਉਂਕਿ ਅਸੀਂ ਕੀ ਕੀਤਾ ਹੁੰਦਾ ਉਹਨਾਂ ਨੂੰ ਕਲਾਸਿਸ ਦੇ ਅਕੋਰਡਿੰਗਲੀ ਆਪਾਂ ਉਹਨਾਂ ਨੂੰ ਡਿਵਾਈਡ ਕਰਕੇ ਰੱਖਦੇ ਹਾਂ। ਲਾਈਕ ਏਜ ਗਰੁੱਪ ਦੇ ਅਕੋਰਡਿੰਗ ਦੇਖ ਲੈਂਦੇ ਹਾਂ ਕਿ ਜਿਹੜੇ ਛੋਟੇ ਬੱਚੇ ਹੁੰਦੇ ਉਹਨਾਂ ਦੀ ਆਪਾਂ ਨਰਸਰੀ ਦੀ ਗੱਲ ਕਰੀਏ, ਉਸ ਤੋਂ ਬਾਅਦ ਜਿਵੇਂ ਏਜ ਇਨਕਰੀਜ਼ ਕਰਦੀ ਹੈ ਉਵੇਂ ਉਹਨਾਂ ਦੀ ਕਲਾਸ ਇਨਕਰੀਜ਼ ਕੀਤੀ ਹੈ, ਪਲੱਸ ਕਲਾਸਿਸ ਦੇ ਬੇਸ 'ਤੇ ਡਿਵਾਈਡ ਕੀਤਾ ਹੁੰਦਾ ਕਿ +1 ਦੇ ਬੱਚੇ, +2 ਕਲਾਸ ਦੇ ਬੱਚੇ, 10th ਕਲਾਸ ਦੇ ਬੱਚੇ, ਲਾਈਕ ਦੈਟ। ਐਂਡ ਦ ਨੈਕਸਟ ਪਾਰਟ ਇਜ਼ ਨੋਮਨਕਲੇਚਰ ਕੀ ਹੁੰਦਾ? ਨੋਮਨਕਲੇਚਰ ਹੁੰਦਾ ਟੂ ਪ੍ਰੋਵਾਈਡ ਦ ਨੇਮ ਟੂ ਦਾ ਸਮਥਿੰਗ। ਜਿੰਨੇ ਵੀ ਲਿਵਿੰਗ ਆਰਗੈਨਿਜ਼ਮ ਆ ਉਹਨਾਂ ਨੂੰ ਜਦੋਂ ਆਪਾਂ ਨੇਮਿੰਗ ਦੀ ਗੱਲ ਕਰਦੇ ਹਾਂ ਉਹਨਾਂ ਨੂੰ ਨੇਮ ਦੇਣਾ ਹੁੰਦਾ, ਪਰਟੀਕੂਲਰ ਨੇਮ। ਲਾਈਕ ਆਪਾਂ ਕਿਸੇ ਆਰਗੈਨਿਜ਼ਮ ਦੀ ਗੱਲ ਕਰੀਏ ਲਾਈਕ ਫਰੋਗ। ਹੁਣ ਫਰੋਗ ਹੈ, ਫਰੋਗ ਨੂੰ ਆਪਾਂ ਇੱਕ ਪਰਟੀਕੂਲਰ ਇਟਸ ਅ ਕਾਮਨ ਨੇਮ ਆ, ਫਰੋਗ ਨੂੰ ਆਪਾਂ ਕਾਮਨ ਬੋਲਦੇ ਨੇ ਫਰੋਗ। ਬਟ ਅਗਰ ਆਪਾਂ ਇਹਦੀ ਸਾਇੰਟੀਫਿਕ ਨੇਮ ਦੀ ਗੱਲ ਕਰੀਏ, ਸਾਇੰਟੀਫਿਕ ਨੇਮ ਮਤਲਬ ਜਿਸ ਨੂੰ ਅਸੀਂ ਦੈਟ ਕੈਨ ਬੀ ਯੂਜ਼ਡ ਵਰਲਡ ਵਾਈਡ, ਜਿਹਨੂੰ ਆਪਾਂ ਦੁਨੀਆ ਦੇ ਵਿੱਚ ਕਿਤੇ ਵੀ ਯੂਜ਼ ਕਰ ਸਕਦੇ ਹਾਂ ਐਂਡ ਦੈਟ ਇਜ਼ ਸੇਮ ਇਨ ਦਾ ਹੋਲ ਵਰਲਡ। ਤਾਂ ਉਹ ਕੀ ਹੈ, ਉਹ ਸਾਰੀ ਦੁਨੀਆ ਦੇ ਵਿੱਚ ਸੇਮ ਹੁੰਦਾ। ਲਾਈਕ ਸਾਇੰਟੀਫਿਕ ਨੇਮ ਲਾਈਕ ਫਰੋਗ ਦਾ ਸਾਇੰਟੀਫਿਕ ਨੇਮ ਅਗਰ ਗੱਲ ਕਰੀਏ ਤਾਂ ਉਹਦਾ ਰਾਣਾ ਟਿਗਰੀਨਾ। ਰਾਣਾ ਟਿਗਰੀਨਾ ਕੀ ਹੁੰਦਾ? ਉਹ ਇੱਕ ਸਾਇੰਟੀਫਿਕ ਨੇਮ ਦੇ ਦਿੱਤਾ ਗਿਆ ਉਸ ਫਰੋਗ ਨੂੰ, ਨੇਮ ਦਿੱਤਾ ਜਿਸ ਦੇ ਬੇਸ 'ਤੇ ਕੀ ਆ ਕਿ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਫਰੋਗ ਨੂੰ ਐਨੀਮਲ ਨੂੰ ਦੇਖਦੇ ਆਪਾਂ ਤਾਂ ਉੱਥੇ ਉਹਦਾ ਇੱਕ ਹੀ ਨਾਮ ਚੱਲੂਗਾ, ਰਾਣਾ ਟਿਗਰੀਨਾ। ਤਾਂ ਇਹ ਹੁੰਦਾ ਨੋਮਨਕਲੇਚਰ ਕਿਸੇ ਲਿਵਿੰਗ ਆਰਗੈਨਿਜ਼ਮ ਨੂੰ ਜਦੋਂ ਅਸੀਂ ਨਾਮ ਦਿੰਦੇ ਹਾਂ। ਤਾਂ ਇਹ ਤਿੰਨ ਚੀਜ਼ਾਂ, ਆਈਡੈਂਟੀਫਿਕੇਸ਼ਨ ਟੂ ਆਈਡੈਂਟੀਫਾਈ ਸਮਥਿੰਗ, classification to divide or classify something, nomenclature to provide the name to the organism। ਇਹਨਾਂ ਤਿੰਨਾਂ ਦੇ ਬੇਸ 'ਤੇ ਜਦੋਂ
ਕਿਸੇ ਇੱਕ ਔਰਗੈਨਿਜ਼ਮ ਦੀ ਅਸੀਂ ਸਟੱਡੀ ਕਰਦੇ ਹਾਂ, ਉਹਦੀ ਆਈਡੈਂਟੀਫਿਕੇਸ਼ਨ ਕਰਦੇ ਹਾਂ, ਉਹਦੀ ਕਲਾਸੀਫਿਕੇਸ਼ਨ ਕਰਦੇ ਹਾਂ ਜਾਂ ਉਹਨੂੰ ਨੇਮ ਦਿੰਦੇ ਹਾਂ, ਤਾਂ ਇਸ ਜਿਹੜੀ ਚੀਜ਼ ਆ, ਇਹ ਸਾਰੇ ਦੇ ਸਾਰੇ ਪ੍ਰੋਸੈਸ ਨੂੰ ਅਸੀਂ ਇੱਕ ਪਰਟੀਕੂਲਰ ਨੇਮ ਦੇ ਦਿੰਦੇ ਹਾਂ। ਉਸ ਨੇਮ ਨੂੰ ਬੋਲਦੇ ਆਪਾਂ ਟੈਕਸੋਨੋਮੀ। ਟੈਕਸੋਨੋਮੀ ਦਾ ਫਾਦਰ ਇਜ਼ ਅ ਕਾਰਲਸ ਲਿਨਸ। ਕਾਰਲਸ ਲਿਨਸ ਕੀ ਹੈ? ਇਹ ਟੈਕਸੋਨੋਮੀ ਦਾ ਫਾਦਰ ਮੰਨਿਆ ਗਿਆ। Moving to the next point, classification. Classification ਕੀ ਚੀਜ਼ ਆ? As we have discussed it that the classification is the process of grouping the living organism on the basis of similarities and the differences. ਜਦੋਂ ਅਸੀਂ similarities ਦੇ ਬੇਸ 'ਤੇ ਜਾਂ differences ਦੇ ਬੇਸ 'ਤੇ ਕਿਸੇ ਅਲੱਗ-ਅਲੱਗ ਔਰਗੈਨਿਜ਼ਮਸ ਨੂੰ ਕਰਦੇ ਹਾਂ, ਡਿਵਾਈਡ ਕਰਦੇ ਹਾਂ, ਉਹਨੂੰ ਬੋਲਦੇ ਨੇ ਆਪਾਂ ਕਲਾਸੀਫਿਕੇਸ਼ਨ। ਕਲਾਸੀਫਿਕੇਸ਼ਨ ਕਿਉਂ ਜ਼ਰੂਰੀ ਹੈ? ਕਲਾਸੀਫਿਕੇਸ਼ਨ ਇਸ ਲਈ ਜ਼ਰੂਰੀ ਹੈ ਕਿਉਂਕਿ ਵਿਦ ਦਾ ਹੈਲਪ ਆਫ ਕਲਾਸੀਫਿਕੇਸ਼ਨ ਕਿ ਅਸੀਂ ਕੀ ਕਰ ਸਕਦੇ ਹਾਂ, ਕਿਸੇ ਵੀ ਔਰਗੈਨਿਜ਼ਮ ਦੀ ਸਟੱਡੀ ਈਜ਼ੀ ਹੋ ਜਾਂਦੀ ਹੈ ਸਾਨੂੰ। ਅਸੀਂ ਉਹਨੂੰ ਸਟੱਡੀ ਕਰਨਾ ਚਾਹੁੰਦੇ ਹਾਂ, ਅਸੀਂ ਉਹਦੇ ਕਰੈਕਟਰਸ ਬਾਰੇ ਸਟੱਡੀ ਕਰਨਾ ਚਾਹੁੰਦੇ ਹਾਂ, ਉਹ ਕਿਸ ਕੈਟਾਗਰੀ ਨੂੰ ਡਿਵਾਈਡ ਕਰਦਾ, ਕਿਸ ਕਿੰਗਡਮ ਦੇ ਅੰਡਰ ਆ ਰਿਹਾ, ਕਿਸ ਫਾਈਲਮ ਦੇ, ਕਿਸ ਜੀਨਸ ਦੇ ਅੰਡਰ ਆ ਰਿਹਾ, ਸਪੀਸੀਜ਼ ਕਿਹੜੀ ਆ ਰਹੀ ਹੈ। ਅਸੀਂ ਉਹ ਚੀਜ਼ ਦੇਖਣੀ ਹੋਵੇ ਤਾਂ ਅਸੀਂ ਉਹਨੂੰ ਕੀ ਕਰਦੇ ਹਾਂ, ਅਸੀਂ ਉਸ ਦੀ ਕਲਾਸੀਫਿਕੇਸ਼ਨ ਨੂੰ ਸਟੱਡੀ ਕਰ ਲਵਾਂਗੇ ਅਤੇ ਸਾਨੂੰ ਉਸ ਔਰਗੈਨਿਜ਼ਮ ਦਾ ਕੀ ਹੈ ਪਤਾ ਚੱਲ ਜਾਊਗਾ। ਨਾਓ ਥਰਡ ਪਾਰਟ ਇਜ਼ ਐਵੋਲਿਊਸ਼ਨ। ਵਟ ਇਜ਼ ਐਵੋਲਿਊਸ਼ਨ? ਅਗਰ ਆਪਾਂ ਐਵੋਲਿਊਸ਼ਨ ਦੀ ਗੱਲ ਕਰੀਏ, ਐਵੋਲਿਊਸ਼ਨ ਹੁੰਦਾ ਕੀ ਹੈ ਕਿ ਜਿਵੇਂ ਐਨਸੈਸਟਰ ਹੁੰਦੇ ਆ, ਐਨਸੈਸਟਰ ਤੋਂ ਆਪਾਂ ਕਹਿ ਦਿੰਦੇ ਹਾਂ ਕਿ ਸਲੋ ਚੇਂਜਿਸ ਹੁੰਦੇ ਆ, ਜੈਨੇਟਿਕ ਚੇਂਜਿਸ ਵੀ ਕਹਿ ਸਕਦੇ ਹਾਂ, ਐਨਵਾਇਰਮੈਂਟਲ ਚੇਂਜਿਸ ਵੀ ਕਹਿ ਸਕਦੇ ਹਾਂ। ਮਤਲਬ ਮੋਰ ਓਵਰ ਆਪਾਂ ਕਹਿ ਸਕਦੇ ਕਿ ਵੇਰੀਏਸ਼ਨਸ ਕਿਸੇ ਵੀ ਔਰਗੈਨਿਜ਼ਮ ਦੇ ਵਿੱਚ ਜੋ ਬਾਏ ਦਾ ਟਾਈਮ ਸਲੋ ਵੇਰੀਏਸ਼ਨਸ ਆ ਰਹੀਆਂ, ਅਤੇ ਉਹਨਾਂ ਵੇਰੀਏਸ਼ਨਸ ਕਰਕੇ ਉਹਨਾਂ ਵਿੱਚ ਨਿਊ ਕਰੈਕਟਰਸ ਬਣ ਰਹੇ ਆ। ਤਾਂ ਉਹ ਕਰੈਕਟਰਸ ਕਰਕੇ ਕੀ ਹੋ ਰਿਹਾ ਕਿ that lead to the formation of the new species is called evolution. As the last point, evolution is a gradual and continuing process of change ਹੋ ਰਿਹਾ। ਚੇਂਜ ਹੁਣੇ ਆਪਾਂ ਡਿਸਕਸ ਕਰਕੇ ਹਟੇ ਹਾਂ ਕਿ ਕਿਸੇ ਵੀ ਐਨੀਮਲ ਦੇ ਵਿੱਚ ਜਾਂ ਔਰਗੈਨਿਜ਼ਮ ਦੇ ਵਿੱਚ ਜੋ ਬਾਏ ਦਾ ਟਾਈਮ ਚੇਂਜ ਆ ਰਿਹਾ ਹੁੰਦਾ। ਲਾਈਕ ਅਗਰ ਆਪਾਂ ਐਗਜ਼ਾਮਪਲ ਚੱਕੀਏ ਹਿਊਮਨ ਬੀਇੰਗਸ ਦੀ, ਜਿਨ੍ਹਾਂ ਨੂੰ ਆਪਾਂ ਜੋ ਆਪਣੇ ਐਨਸੈਸਟਰਸ ਆਪਾਂ ਉਹਨਾਂ ਤੋਂ ਆਪਾਂ ਬੋਲਦੇ ਨੇ ਕਿ ਏਪਸ ਦੇ ਵਿੱਚੋਂ ਅਸੀਂ ਜਿਹੜੇ ਹੈ ਹਿਊਮਨ ਬੀਇੰਗਸ ਉਹ ਬਣ ਕੇ ਆਏ ਆ, ਤਾਂ ਉੱਥੋਂ ਕੀ ਗੱਲ ਕਰਦੇ ਆ ਕਿ ਉਹਨਾਂ ਵਿੱਚ ਸਲੋ ਚੇਂਜਿਸ ਆਉਣੇ ਸ਼ੁਰੂ ਹੋਏ। ਠੀਕ ਹੈ, ਦਾ ਪ੍ਰੋਸੈਸ ਆਫ ਚੇਂਜ। ਤਾਂ ਅਸੀਂ ਕੀ ਹੁਣ ਇੱਕ ਹਿਊਮਨਸ ਬਣ ਚੁੱਕੇ ਹਾਂ। ਦੈਟ ਅਕਰ ਓਵਰ ਅ ਪੀਰੀਅਡ ਆਫ ਟਾਈਮ। ਕੋਈ ਵੀ ਚੇਂਜ ਆ ਜਿਹੜਾ ਉਹ ਕੀ ਆ, ਉਹ ਵਿਦਿਨ ਅ ਪੀਰੀਅਡ ਆਫ ਟਾਈਮ ਦੇ ਵਿੱਚ ਕੀ ਹੁੰਦਾ, ਬਾਏ ਦਾ ਟਾਈਮ ਆਉਂਦਾ ਰਹਿੰਦਾ। ਕਾਫੀ ਅਗਰ ਆਪਾਂ ਦੇਖੀਏ ਕਿ ਕਿੰਨੇ ਸਾਲਾਂ ਤੋਂ ਜੋ ਆਪਣੇ ਏਪਸ ਸੀਗੇ, ਏਪਸ ਦੇ ਵਿੱਚ ਕੀ ਚੇਂਜਿਸ ਆਉਣੇ ਸ਼ੁਰੂ ਹੋਏ ਆ, ਅਤੇ ਹੁਣ ਕਾਫੀ ਈਅਰਸ ਦੇ ਬਾਅਦ ਇੱਕ ਹਿਊਮਨ ਬੀਇੰਗ ਆ ਜੋ ਇੱਕ ਵੈਲ ਡਿਵੈਲਪਡ ਬਣ ਚੁੱਕਿਆ। ਠੀਕ ਹੈ, ਤਾਂ ਡਿਊ ਟੂ ਦਾ ਸਲਾਈਟ ਵੇਰੀਏਸ਼ਨ, ਤਾਂ ਉਹ ਜੋ ਚੇਂਜਿਸ ਆਇਆ, ਜੋ ਚੇਂਜਿਸ ਜਿਹਦੇ ਕਰਕੇ ਜਿਹੜਾ ਏਪਸ ਤੋਂ ਹਿਊਮਨ ਬੀਇੰਗ ਬਣਿਆ, ਉਹ ਕੀ ਹੈ, ਉਹ ਵੇਰੀਏਸ਼ਨ ਕਰਕੇ ਹੀ ਬਣਿਆ। ਵੇਰੀਏਸ਼ਨ ਕੀ ਹੁੰਦਾ? ਐਨੀ ਚੇਂਜ ਅਕਰ ਇਨਸਾਈਡ ਦਾ ਬੋਡੀ ਦੈਟ ਲੀਡ ਟੂ ਦਾ ਫਾਰਮੇਸ਼ਨ ਆਫ ਦਾ ਨਿਊ ਸਪੀਸੀਜ਼। ਐਨੀ ਚੇਂਜ ਅਕਰ ਇਨਸਾਈਡ ਦਾ ਬੋਡੀ ਔਰ ਇਨਸਾਈਡ ਦਾ ਬੋਡੀ ਪਾਰਟ is called variation. So now evolution is a gradual and continuing process of the change that occur over a period of time due to slight variations leading to the formation of the new species. Now these are the three definitions that are slightly important in this chapter: the taxonomy, classification and evolution. Now moving to the next point, ਜਿੰਨੇ ਵੀ ਆਪਣੇ ਲਿਵਿੰਗ ਔਰਗੈਨਿਜ਼ਮਸ ਪ੍ਰੈਜੈਂਟ ਆ, ਤਾਂ ਡਾਇਵਰਸਿਟੀ ਆਫ ਦਾ ਲਿਵਿੰਗ ਔਰਗੈਨਿਜ਼ਮ ਇਹ ਪ੍ਰੈਜੈਂਟ, ਤਾਂ ਉਹਨਾਂ ਲਿਵਿੰਗ ਔਰਗੈਨਿਜ਼ਮਸ ਨੂੰ ਡਿਵਾਈਡ ਕਰਨ ਦੇ ਲਈ ਕੁਛ ਕਲਾਸੀਫਿਕੇਸ਼ਨ ਸਿਸਟਮ ਆਏ, ਕੁਛ ਕਿੰਗਡਮਸ ਬਣਾਈਆਂ ਗਈਆਂ ਸੀਗੀਆਂ। ਸਭ ਤੋਂ ਪਹਿਲਾਂ ਆਇਆ ਸੀਗਾ ਟੂ ਕਿੰਗਡਮ ਸਿਸਟਮ, ਬਟ ਟੂ ਕਿੰਗਡਮ ਸਿਸਟਮ ਸੀ ਜਿਹੜਾ ਉਸਨੂੰ ਅਪਰੂਵਲ ਨਹੀਂ ਕੀਤਾ ਗਿਆ ਬਿਕੋਜ਼ ਉਹਦੇ ਵਿੱਚ ਕੁਛ ਜ਼ਿਆਦਾ ਡਰਾਬੈਕਸ ਆ ਗਏ ਸੀਗੇ। ਤਾਂ ਉਸਦੇ ਰਿਪਲੇਸ 'ਤੇ 5 ਕਿੰਗਡਮ ਸਿਸਟਮ ਆਇਆ ਸੀ, ਜੋ ਅੱਜ ਇਸ ਵਕਤ ਕਰੰਟਲੀ ਚੱਲ ਰਿਹਾ। The five kingdom system is proposed by a scientist named ਵਿਟਾਕਰ ਨੇ ਕੀ ਕੀਤਾ ਸੀਗਾ, 5 ਕਿੰਗਡਮ ਸਿਸਟਮ ਜਿਹੜਾ ਸੀ ਪ੍ਰਪੋਜ਼ ਕੀਤਾ ਸੀਗਾ। ਉਹਦੇ ਵਿੱਚ ਉਹਨੇ ਕੀ ਕੀਤਾ ਸੀ, ਉਹਨੇ ਅਲੱਗ ਜੋ ਆਪਾਂ ਗੱਲ ਕਰਦੇ ਹਾਂ ਲਿਵਿੰਗ ਔਰਗੈਨਿਜ਼ਮ ਸੀ, ਉਹਨਾਂ ਨੂੰ 5 ਅਲੱਗ ਕੈਟਾਗਰੀਜ਼ ਦੇ ਵਿੱਚ ਡਿਵਾਈਡ ਕਰ ਦਿੱਤਾ। ਐਜ਼ ਯੂ ਕੈਨ ਸੀ ਇਨ ਦਾ ਸਲਾਈਡ, 5 ਕਿੰਗਡਮ ਸਿਸਟਮ ਜੋ ਹੁਣ ਚੱਲ ਰਿਹਾ ਕਲਾਸੀਫਿਕੇਸ਼ਨ ਦਾ, ਉਹਦੇ ਵਿੱਚ ਸਭ ਤੋਂ ਆਪਾਂ ਕਹਿ ਦਈਏ ਕਿ ਸਟਾਰਟਿੰਗ ਫਰੋਮ ਦਾ ਮੌਂਡਰਾ, ਦੈਨ ਪ੍ਰੋਟਿਸਟਾ, ਫੰਜਾਈ, ਪਲਾਂਟੇ ਐਂਡ ਐਨੀਮੀਲੀਆ। ਜਿੰਨੇ ਲਿਵਿੰਗ ਔਰਗੈਨਿਜ਼ਮ ਸੀਗੇ ਉਹਨਾਂ ਸਾਰਿਆਂ ਨੂੰ ਡਿਵਾਈਡ ਕਰਕੇ ਉਹਨਾਂ ਨੇ 5 ਅਲੱਗ ਕਿੰਗਡਮਸ ਦੇ ਵਿੱਚ ਕੀ ਕੀਤਾ, ਪਲੇਸ ਕਰ ਦਿੱਤਾ। ਤਾਂ ਇਹਨਾਂ 5 ਜਿਹੜੇ ਕਿੰਗਡਮਸ ਨੂੰ ਇਹਨਾਂ ਨੇ 5 ਕਿੰਗਡਮ ਸਿਸਟਮ ਆਫ ਕਲਾਸੀਫਿਕੇਸ਼ਨ ਦੀ ਗੱਲ ਕੀਤੀ ਹੈ। ਨਾਓ ਮੂਵਿੰਗ ਟੂ ਦਾ ਫਸਟ ਕਿੰਗਡਮ ਸਿਸਟਮ ਦੈਟ ਇਜ਼ ਮੌਂਡਰਾ। ਅਗਰ ਆਪਾਂ ਮੌਂਡਰਾ ਦੀ ਗੱਲ ਕਰੀਏ ਤਾਂ ਮੌਂਡਰਾ ਦੇ ਜੋ ਮੇਨ ਪੁਆਇੰਟਸ, ਜੋ ਮੇਨ ਕਰੈਕਟਰਿਸਟਿਕਸ ਜੋ ਤੁਸੀਂ ਯਾਦ ਰੱਖਣੇ ਆ, ਜਿਨ੍ਹਾਂ ਦੇ ਬੇਸ 'ਤੇ ਆਪਾਂ ਕਰਦੇ ਹਾਂ ਕਿਸੇ ਵੀ ਚੀਜ਼ ਦੀ ਸਟੱਡੀ ਕਰਨੀ ਹੈ ਜਾਂ ਮੌਂਡਰਾ ਦੀ ਸਟੱਡੀ ਕਰਨੀ ਹੈ, ਤਾਂ ਉਹ ਜੋ ਪੁਆਇੰਟ ਨੇ ਉਹ ਆਪਾਂ ਹੁਣ ਡਿਸਕਸ ਕਰਾਂਗੇ।
ਬਸ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਹੈ ਕਿ ਜਦੋਂ ਵੀ ਆਪਾਂ ਫਸਟ ਮੋਨਰਾ ਤੋਂ ਸ਼ੁਰੂ ਕਰਾਂਗੇ, ਮੋਨਰਾ ਟੂ ਐਨੀਮੀਲੀਆ ਵੱਲ ਮੂਵ ਕਰਾਂਗੇ, ਮੂਵਿੰਗ ਫਰੋਮ ਦਾ ਮੋਨਰਾ ਟੂ ਦਾ ਐਨੀਮੀਲੀਆ, ਤਾਂ ਆਲਵੇਜ਼ ਜੋ ਕਰੈਕਟਰਸ ਆ ਉਹ ਕੰਪਲੈਕਸ ਹੋਣਗੇ। ਤਾਂ ਅਗਰ ਆਪਾਂ ਗੱਲ ਕਰੀਏ ਐਨੀਮੀਲੀਆ ਟੂ ਦਾ ਮੋਨਰਾ, ਤਾਂ ਜਿਹੜੇ ਕਰੈਕਟਰਿਸਟਿਕਸ ਆ ਉਹ ਕੀ ਹੋਣਗੇ, ਸਾਰੇ ਦੇ ਸਾਰੇ ਸਿੰਪਲ ਹੋਣੇ ਸ਼ੁਰੂ ਹੋ ਜਾਣਗੇ। ਠੀਕ ਹੈ, ਮੋਨਰਾ ਦੇ ਵਿੱਚ ਜਿੰਨੇ ਵੀ ਲਿਵਿੰਗ ਔਰਗੈਨਿਜ਼ਮਸ ਆਉਣਗੇ, ਜੋ ਵੀ ਕਰੈਕਟਰਿਸਟਿਕਸ ਉਹ ਕੈਰੀ ਕਰਨਗੇ, ਉਹ ਸਾਰੇ ਕੀ ਹੋਣਗੇ, ਸਿੰਪਲ ਹੋਣਗੇ। ਐਂਡ ਮੂਵਿੰਗ ਟੁਵਰਡ ਦਾ ਪ੍ਰੋਟਿਸਟਾ, ਫੰਜਾਈ, ਪਲਾਂਟੇ ਐਂਡ ਐਨੀਮੀਲੀਆ, ਇਹਨਾਂ ਵਿੱਚ ਕੀ ਹੁੰਦਾ ਕਿ ਜਿਹੜੇ ਔਰਗੈਨਿਜ਼ਮ ਆ ਉਹ ਕੰਪਲੈਕਸ ਔਰਗਨਾਈਜੇਸ਼ਨ ਨੂੰ ਫਾਰਮ ਕਰਦੇ ਆ, ਕੰਪਲੈਕਸ ਔਰਗਨਾਈਜੇਸ਼ਨ ਉਹਨਾਂ ਦੇ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਆ। ਫਰਦਰ ਮੋਰ ਜਿਹੜੇ ਇਹ ਅਲੱਗ-ਅਲੱਗ ਕਿੰਗਡਮਸ ਆ, ਇਹ ਕੀ ਆ ਫਰਦਰ ਵੀ ਡਿਵਾਈਡ ਕੀਤੇ ਗਏ ਆ। ਲਾਈਕ ਪਲਾਂਟ ਕਿੰਗਡਮ, ਪਲਾਂਟੇ ਨੂੰ ਹੋ ਗਏ ਫਰਦਰ 5 ਜਿਹੜੇ ਆਪਾਂ ਕੈਟਾਗਰੀ ਦੇ ਵਿੱਚ ਡਿਵਾਈਡ ਕਰ ਦਿੰਦੇ ਹਾਂ। ਐਂਡ ਮੀਲੀਆ ਨੂੰ ਵੀ ਫਰਦਰ ਆਪਾਂ ਡਿਵਾਈਡ ਕਰ ਦਿੰਦੇ ਹਾਂ। ਦੈਟ ਵੀ ਵਿਲ ਮੂਵ ਇਨ ਟੂ ਦਾ ਨੈਕਸਟ ਸੈਸ਼ਨ। ਨਾਓ ਮੂਵਿੰਗ ਟੂਵਰਡਸ ਦਾ characteristics of the Mondra. The Mondrians are those all organisms that are come under the category of the Mondra are called Mondrians. The Mondrians are extremely small and structurally the simplest of the living beings. ਇਹਦੇ ਵਿੱਚ ਕੀ ਗੱਲ ਕਰਦੇ ਆ ਕਿ ਜਿੰਨੇ ਵੀ ਮੋਨਰਾ ਦੇ ਵਿੱਚ ਲਿਵਿੰਗ ਔਰਗੈਨਿਜ਼ਮਸ ਆਉਂਦੇ ਆ, ਉਹ ਸਾਰੇ ਦੇ ਸਾਰੇ ਕੀ ਆ, ਦੇ ਆਰ ਸਮੋਲ, ਉਹਨਾਂ ਦਾ ਸਾਈਜ਼ ਆ ਜੋ ਵੈਰੀ ਸਮੋਲ ਹੁੰਦਾ। ਅਤੇ ਜੇ ਆਪਾਂ ਸਟਰਕਚਰ ਦੀ ਗੱਲ ਕਰੀਏ, ਸਟਰਕਚਰ ਬਾਈ ਦਾ ਪੁਆਇੰਟ ਆਫ ਵਿਊ ਆਫ ਦਾ ਸਟਰਕਚਰ, ਤਾਂ ਉਹ ਕੀ ਹੈ, ਬਿਲਕੁਲ ਸਿੰਪਲ ਸਟਰਕਚਰ ਆ। ਲਾਈਕ ਦੇ ਆਰ, ਆਪਾਂ ਕਹਿ ਸਕਦੇ ਕਿ ਜਿਵੇਂ ਦੇ ਆਰ ਸਿੰਗਲ ਸੈਲਡ ਔਰਗੇਨਲੀਜ਼। The next one is the organism belonging to this group are simple, unicellular and microscopic. ਇਹਦੇ ਵਿੱਚ ਕੀ ਗੱਲ ਕਰਦੇ ਆ, ਜਦੋਂ ਪਹਿਲੇ ਪੁਆਇੰਟ ਦੇ ਵਿੱਚ ਜਿਵੇਂ ਆਪਾਂ ਦੇਖਿਆ ਸੀ ਕਿ ਸਮੋਲ ਮਤਲਬ ਮਾਈਕਰੋਸਕੋਪਿਕ, ਕੋਈ ਵੀ ਚੀਜ਼ ਜਿੰਨੀ ਛੋਟੀ ਹੋਊਗੀ ਆਪਾਂ ਉਹਨੂੰ ਕੀ ਕਰ ਸਕਦੇ ਹਾਂ, ਮਾਈਕਰੋਸਕੋਪ ਦੀ ਹੈਲਪ ਨਾਲ ਦੇਖ ਸਕਦੇ ਹਾਂ। ਜਿਸ ਚੀਜ਼ ਨੂੰ ਨੇਕਡ ਆਈ ਨਾਲ ਨਹੀਂ ਦੇਖ ਸਕਦੇ, ਮਾਈਕਰੋਸਕੋਪ ਦੀ ਹੈਲਪ ਨਾਲ ਦੇਖ ਸਕਦੇ ਹਾਂ, ਉਹਨੂੰ ਆਪਾਂ ਸਮੋਲ ਜਾਂ ਮਾਈਕਰੋਸਕੋਪਿਕ ਬੋਲ ਦਿੰਦੇ ਹਾਂ। ਯੂਨੀਸੈਲੂਲਰ ਇਜ਼ a thing that is made up of only one cell, ਜਿਹਦੀ ਸਾਰੀ ਦੀ ਸਾਰੀ ਬੋਡੀ ਕੀ ਆ, ਉਹ ਇੱਕ ਸੈੱਲ ਤੋਂ ਮਿਲ ਕੇ ਬਣੀ ਆ, ਅਤੇ ਉਹਦਾ ਇੱਕ ਸੈੱਲ ਹੀ ਸਾਰੇ ਦੇ ਸਾਰੇ ਫੰਕਸ਼ਨਸ ਕੀ ਕਰ ਰਿਹਾ ਦੈਨ ਪਰਫੋਰਮ ਕਰਦਾ। These organisms are prokaryotic, ਇਹਨਾਂ ਨੂੰ ਕੀ ਕਰਦੇ ਆ, ਇਹਨਾਂ ਨੂੰ prokaryotic ਵੀ ਬੋਲ ਦਿੰਦੇ ਆ। Single cellular organelles are also called as prokaryotics and multicellular organisms are also called as eukaryotics. Next point, cell wall is present in some organisms and absent in the other. This is a simple point ਕਿ cell wall ਕਈਆਂ ਦੇ ਵਿੱਚ ਹੁੰਦੀ ਹੈ ਅਤੇ ਕਈਆਂ ਦੇ ਵਿੱਚ ਨਹੀਂ ਹੁੰਦੀ। They do not possess a defined nucleus and lack cell organelles. ਮੋਨਰਾ ਦੇ ਜਿੰਨੇ ਵੀ ਔਰਗੈਨਿਜ਼ਮ ਆਪਾਂ ਗੱਲ ਕਰਦੇ ਹਾਂ, ਤਾਂ ਉਹਨਾਂ ਦੇ ਵਿੱਚ ਕੀ ਹੈ, ਨਿਊਕਲੀਅਸ ਹਰ ਚੀਜ਼ ਦੇ ਵਿੱਚ ਪ੍ਰੈਜੈਂਟ ਹੈ, ਬਟ ਨਾਟ ਵੈਲ ਡਿਫਾਈਨਡ ਨਿਊਕਲੀਅਸ ਇਹਨਾਂ ਦੇ ਵਿੱਚ ਪ੍ਰੈਜੈਂਟ ਨਹੀਂ ਹੁੰਦਾ। ਐਂਡ ਨਿਊਕਲੀਅਸ ਹੋ ਸਕਦਾ, ਬਟ ਮੋਨਰਾ ਦੇ ਵਿੱਚ ਜੋ ਸੈੱਲ ਔਰਗੇਨਲੀਜ਼ ਲਾਈਕ ਜਿੰਨੇ ਵੀ ਔਰਗੇਨਲੀਜ਼ ਜਿਹੜੀਆਂ ਆਪਾਂ ਗੱਲ ਕਰਦੇ ਹਾਂ ਕਿ ਜਿਹੜੀਆਂ ਸਾਈਟੋਪਲਾਜ਼ਮ ਦੇ ਵਿੱਚ ਪਾਈਆਂ ਜਾਂਦੀਆਂ, ਲਾਈਕ ਮਾਈਟੋਕੌਂਡਰੀਆ, ਪਲਾਸਟਿਡ, ਗੋਲਗੀ ਐਪਰੇਟਸ, ਐਂਡੋਪਲਾਜ਼ਮਿਕ ਰੈਟੀਕੂਲਮ, ਲਾਈਕ ਦੋਜ਼ ਐਕਸੈਕਟਰਾ, ਉਹ ਸਾਰੀਆਂ ਦੇ ਵਿੱਚ ਕੀ ਹੁੰਦੀਆਂ, the Mondras are lack those cell organelles. Next point, some organisms can synthesize their food. ਇਹਦੇ ਵਿੱਚ ਆਪਾਂ ਫਰਦਰ ਡਿਵੀਜ਼ਨ ਦੀ ਗੱਲ ਕਰੀਏ ਤਾਂ ਮੋਨਰਾ ਦੇ ਵਿੱਚ ਕੁਛ ਇੱਦਾਂ ਦੇ ਔਰਗੈਨਿਜ਼ਮ ਵੀ ਨੇ ਜਿਹੜੇ ਆਪਣਾ ਫੂਡ ਖੁਦ ਪ੍ਰਪੇਅਰ ਕਰ ਸਕਦੇ ਆ, that can synthesize their own food are called autotrophs, while some organisms exhibit heterotropic mode of nutrition. Heterotropic means they depend upon the other for the nutrition for their food. Now in this category ਆਪਾਂ ਅਗਰ ਗੱਲ ਕਰੀਏ ਤਾਂ ਦੋਨੋਂ ਟਾਈਪ ਦੇ ਔਰਗੈਨਿਜ਼ਮਸ ਪ੍ਰੈਜੈਂਟ ਨੇ, that can make their own food and that depend upon the other for their food. This group include bacteria, mycoplasma and blue green algae. ਇਹ ਮੋਨਰਾ ਦੀ ਕੁਛ ਐਗਜ਼ਾਮਪਲਸ ਆ ਕਿ ਮੋਨਰਾ ਦੇ ਵਿੱਚ ਅਸੀਂ ਕਿਹੜੀ ਜਿਹੜੇ ਔਰਗੈਨਿਜ਼ਮ ਉਹਨਾਂ ਨੂੰ ਇਨਕਲੂਡ ਕਰ ਸਕਦੇ ਹਾਂ। Now moving to the next, Protista ਸੈਕਿਡ ਕਿੰਗਡਮ ਹੈ। ਇਹਦੇ ਵਿੱਚ ਅਸੀਂ ਗੱਲ ਕਰਦੇ ਹਾਂ, ਦਿਸ ਗਰੁੱਪ ਕੰਸਿਸਟ ਆਫ ਦਾ ਮੈਨੀ ਟਾਈਪ ਆਫ ਦਾ ਯੂਨੀਸੈਲੂਲਰ ਯੂਕੈਰੀਓਟਸ। ਇਹਦੇ ਵਿੱਚ ਵੀ ਯੂਨੀਸੈਲੂਲਰ ਯੂਕੈਰੀਓਟਸ ਨੇ। ਯੂਕੈਰੀਓਟਸ ਮਤਲਬ ਆਪਾਂ ਇਹ ਗੱਲ ਕਰ ਸਕਦੇ ਹਾਂ ਕਿ ਜਿਨ੍ਹਾਂ ਦੇ ਵਿੱਚ ਵੈਲ ਡਿਫਾਈਨਡ ਨਿਊਕਲੀਅਸ ਪ੍ਰੈਜੈਂਟ ਹੈ। ਜਿਨ੍ਹਾਂ ਦੇ ਵਿੱਚ ਵੈਲ ਡਿਫਾਈਨਡ ਨਿਊਕਲੀਅਸ ਨਹੀਂ ਪ੍ਰੈਜੈਂਟ ਹੁੰਦਾ ਐਂਡ ਜਿਨ੍ਹਾਂ ਦੀ ਜਿਹੜੀ ਆਪਾਂ ਬੋਡੀ ਗੱਲ ਕਰਦੇ ਹਾਂ ਕਿ ਇੱਕ ਸਿੰਗਲ ਸੈੱਲ ਤੋਂ ਮਿਲ ਕੇ ਬਣਦੀ ਆ, ਉਹਨੂੰ ਅਸੀਂ ਬੋਲ ਦਿੰਦੇ ਹਾਂ ਪ੍ਰੋਕੈਰੀਓਟਸ। ਜਿਨ੍ਹਾਂ ਦੇ ਵਿੱਚ ਵੈਲ ਡਿਫਾਈਨਡ ਨਿਊਕਲੀਅਸ ਇਜ਼ ਦੇਅਰ, ਉਹਨਾਂ ਨੂੰ ਅਸੀਂ ਬੋਲਦੇ ਹਾਂ ਯੂਕੈਰੀਓਟ। ਤਾਂ ਇਹਨਾਂ ਵਿੱਚ ਔਰਗੈਨਿਜ਼ਮ ਹਜੇ ਵੀ ਸਿੰਪਲ ਹੀ ਨੇ, ਉਹਨਾਂ ਦੇ ਜਿਹੜੇ ਔਰਗੈਨਿਜ਼ਮਸ ਨੇ ਉਹ ਸਾਰੇ ਦੇ ਸਾਰੇ ਇੱਕ ਸਿੰਗਲ ਸੈੱਲ ਤੋਂ ਮਿਲ ਕੇ ਬਣੇ ਯੂਨੀਸੈਲਰ,
ਬਟ ਉਹਨਾਂ ਦੇ ਵਿੱਚ ਵੈਲ ਡਿਫਾਈਨਡ ਨਿਊਕਲੀਅਸ ਕੀ ਹੈ ਉਹ ਆ ਚੁੱਕਿਆ। ਸੋ they are called unicellular eukaryotes. Moving to the next point, they have a defined nucleus and also membrane bound organelles. ਹੁਣ ਇਹਦੇ ਵਿੱਚ ਨਿਊਕਲੀਅਸ ਵੀ ਵੈਲ ਡਿਫਾਈਨਡ ਹੈ ਐਂਡ organelles ਵੀ ਕੀ ਨੇ ਪ੍ਰੈਜ਼ੈਂਟ ਨੇ। some of these organism use appendages like ਆਪਾਂ ਗੱਲ ਕਰਦੇ ਹਾਂ ਕਿ ਜਿਵੇਂ ਕਿਸੇ ਚੀਜ਼ ਦੀ ਕੋਈ ਇੱਦਾਂ ਦਾ organ present ਹੋਣਾ ਜਿਸ ਦੀ ਹੈਲਪ ਨਾਲ ਇਹ ਕੋਈ some special function ਕੀ ਕਰ ਸਕਦੇ ਆ perform ਕਰ ਸਕਦੇ ਆ such as hair like cilia or whip like flagella for moving around. Movement protista ਕੀ ਕਰ ਸਕਦੇ ਆ movement ਦੇ ਲਈ ਇਹਨਾਂ ਵਿੱਚ some special organs are present. Those are called cilia and flagellas. Now if we are talking about the nutrition of the protista, the mode of nutrition the protista can be autotrophic and heterotropic. Autotrophic and heterotropic we have already discussed in the Mondra. This group include diatoms, protozoans and unicellular algae. Now moving to the next kingdom is fungi. Kingdom fungi. The fungi living with the algae form lichens symbiotic association. Fungi and algae ਇਹ ਉਹ ਗੱਲ ਕੀਤੀ ਗਈ ਹੈ ਕਿ fungi and algae ਦੋਨੋਂ ਕੀ ਕਰਦੇ ਆ ਇੱਕ ਮਿਲ ਕੇ ਇੱਕ ਦੂਜੇ ਨਾਲ ਰਹਿੰਦੇ ਆ, ਦੋਨੋਂ ਮਿਲ ਕੇ ਰਹਿੰਦੇ ਆ ਪਲੱਸ ਇੱਕ ਦੂਸਰੇ ਨੂੰ ਫਾਇਦਾ ਦਿੰਦੇ ਆ। symbiotic association symbiosis ਹੁੰਦਾ ਕਿ ਦੋ ਔਰਗੈਨਿਜ਼ਮ ਡਿਫਰੈਂਟ ਔਰਗੈਨਿਜ਼ਮ ਜੋ ਆ ਉਹ ਇੱਕ ਦੂਸਰੇ ਉੱਪਰ ਡਿਪੈਂਡ ਕਰ ਰਹੇ ਆ ਪਲੱਸ ਇੱਕ ਦੂਸਰੇ ਨੂੰ ਫਾਇਦਾ ਦਿੰਦੇ ਆ, ਹਾਰਮ ਨਹੀਂ ਕਰਦੇ। ਇਜ਼ ਕਾਲਡ symbiotic association। ਤਾਂ ਲਾਈਕਨਸ ਜਾਂ ਪ੍ਰੋਨਾਂਸ਼ੀਏਟ ਕਿਵੇਂ ਵੀ ਕਰ ਸਕਦੇ ਆ, ਇਹਨੂੰ ਲਾਈਕਨ ਵੀ ਬੋਲ ਦਿੰਦੇ ਆ, ਲੀਚਨ ਵੀ ਬੋਲ ਦਿੰਦੇ ਆ। ਲਾਈਕਨਸ ਕੀ ਹੁੰਦੇ ਆ, ਲਾਈਕਨਸ ਜਿਹਦੇ ਵਿੱਚ ਕੀ ਹੁੰਦੀ ਆ ਐਲਗੀ ਐਂਡ ਫੰਜਾਈ ਲਿਵ ਟੂਗੈਦਰ ਵਿਦ ਈਚ ਅਦਰ in a symbiotic association. Next, moving toward the characteristics of the fungi. The fungi are simple eukaryotic non-green organisms. Non-green because in which chlorophyll pigment is not present, lacking of the chlorophyll pigment. Cell wall is present. Now cell wall ਜਿਹੜੀ ਆ fungi ਦੇ ਵਿੱਚ ਹੈਗੀ present ਹੈ। It is made up of the tough complex sugar. ਇਹਨਾਂ ਦੀ ਜਿਹੜੀ ਸੈੱਲ ਵਾਲ ਆ ਉਹ ਇੱਕ ਸਪੈਸ਼ਲ ਕੰਪਾਊਂਡ ਤੋਂ ਮਿਲ ਕੇ ਬਣਦੀ ਹੈ ਜਿਸ ਦੇ ਵਿੱਚ ਕਾਫੀ ਸਾਰੀਆਂ ਸ਼ੂਗਰਸ ਨੂੰ ਆਪਾਂ ਕਹਿੰਦੇ ਕੰਪਲੈਕਸ ਸ਼ੂਗਰ, ਜੋ ਕਾਫੀ ਸਾਰੀਆਂ ਸ਼ੂਗਰਸ ਤੋਂ ਮਿਲ ਕੇ ਬਣੀ ਹੁੰਦੀ ਆ। ਉਸ ਚੀਜ਼ ਨੂੰ ਕੀ ਬੋਲਦੇ ਆ ਚਾਈਟਿਨ। ਚਾਈਟਿਨ ਤੋਂ ਮਿਲ ਕੇ ਇਹਨਾਂ ਦੀ ਸੈੱਲ ਵਾਲ ਕੀ ਹੁੰਦੀ ਆ ਉਹ ਬਣਦੀ ਆ। ਇਹ ਚੀਜ਼ ਥੋੜ੍ਹੀ ਇੰਪੋਰਟੈਂਟ ਆ ਟੈਸਟ ਪੁਆਇੰਟ ਆਫ ਵਿਊ ਐਂਡ ਪੇਪਰ ਪੁਆਇੰਟ ਆਫ ਵਿਊ ਦੇ ਵਿੱਚ ਕੀ ਹੁੰਦਾ ਕਿ ਨੋਰਮਲੀ ਇਹ ਕੁਐਸਚਨ ਪੁੱਛ ਲਿਆ ਜਾਂਦਾ ਕਿ ਜਿਹੜੀ ਸੈੱਲ ਵਾਲ ਆ ਫੰਜਾਈ ਦੀ ਉਹ ਕਿਸ ਚੀਜ਼ ਤੋਂ ਮਿਲ ਕੇ ਬਣੀ ਆ, ਤਾਂ ਦਾ ਆਨਸਰ ਇਜ਼ ਚਾਈਟਿਨ। ਦੇ ਆਰ ਨੋਨ ਫੋਟੋਸਿੰਥੈਟਿਕ. The mode of nutrition is heterotropic. Non-photosynthetic means they can't make their own food. ਇਹ ਆਪਣਾ ਫੂਡ ਜਿਹੜਾ ਖੁਦ ਪ੍ਰਪੇਅਰ ਨਹੀਂ ਕਰ ਸਕਦੇ। ਅਤੇ ਸੋ ਇਹਦੇ ਵਿੱਚ ਕੀ ਹੁੰਦਾ ਕਿ ਆਪਾਂ ਗੱਲ ਕਰਦੇ ਹਾਂ ਕਿ ਸੋ ਦੇ ਆਰ heterotrophs. Heterotrophs means they depend upon the other for their food. Most of them use dead and decay organic matter as a food. ਇਹਦੇ ਵਿੱਚ ਕੀ ਗੱਲ ਕਰਦੇ ਕਿ ਫੰਜਾਈ ਦੇ ਵਿੱਚ ਮੋਸਟਲੀ ਕੀ ਹੈ ਕਿ ਡੈਡ ਐਂਡ ਡਿਕੇ ਦੇ ਉੱਪਰ ਕੀ ਕਰਦੇ ਆ ਫੀਡ ਕਰਦੇ ਆ ਅਤੇ ਉਹਨਾਂ ਤੋਂ ਆਪਣਾ ਕੀ ਰਹਿੰਦੇ ਜਿਹੜਾ ਨਿਊਟਰੀਸ਼ਨ ਉਹ ਕੀ ਕਰਦੇ ਆ ਗੇਨ ਕਰਦੇ ਆ ਐਜ਼ ਆ ਫੂਡ ਕੀ ਆ ਉਹਨਾਂ ਨੂੰ ਕਰਦੇ ਆ ਔਰਗੈਨਿਕ ਮੈਟਰ ਨੂੰ ਕਰਦੇ ਆ ਆਪਣਾ ਐਜ਼ ਆ ਫੂਡ ਲੈਂਦੇ ਆ। ਸੋ ਐਂਡ ਆਰ ਦੇਅਰ ਫੋਰ ਕਾਲਡ ਸੈਪਰੋਫਾਈਟਸ. ਸੈਪਰੋਫਾਈਟਸ ਕੀ ਹੁੰਦੇ, ਸੈਪਰੋਫਾਈਟ ਆਰ ਦੋਜ਼ ਔਰਗੈਨਿਜ਼ਮ ਵਿਚ ਡਿਪੈਂਡ ਅਪੋਨ ਦਾ ਡੈਡ ਐਂਡ ਡਿਕੇ ਔਰਗੈਨਿਜ਼ਮ ਫॉर देयर ਫੂਡ। ਉਹਨਾਂ ਨੂੰ ਬੋਲ ਦਿੰਦੇ ਸੈਪਰੋਫਾਈਟ ਕਿਉਂਕਿ ਇਹ ਆਪਦਾ ਫੂਡ ਆਪ ਤਾਂ ਪ੍ਰਪੇਅਰ ਕਰ ਨਹੀਂ ਸਕਦੇ। ਸੋ ਇਹ ਕੀ ਆ ਇਹ ਕਿਸੇ ਹੋਰ ਚੀਜ਼ ਦੇ ਉੱਪਰ ਡਿਪੈਂਡ ਕਰਦੇ ਆ। ਉਹ ਚੀਜ਼ਾਂ ਕੀ ਹੁੰਦੀਆਂ ਦੋਜ਼ ਆਰ ਡੈਡ ਐਂਡ ਡਿਕੇਇੰਗ organic matter. And some of them are parasite. Parasite means the living organism which depend upon the other living organisms. We can call them as a parasite. Yeah, ਇਹ ਕੀ show ਕਰਦੇ they show the parasitism. Parasitism means they depend upon the other for their food. ਉਹਨਾਂ ਤੋਂ ਆਪਣਾ food ਕੀ ਆ ਆਪਣਾ ਲੈਂਦੇ ਆ living organism ਦੇ ਕੋਲੋਂ। Some fungal species live in the permanent mutually dependent relationship. ਇਹਦੇ ਵਿੱਚ ਇਹ ਗੱਲ ਕਰਦੇ ਆ ਕਿ ਜੋ ਫੰਜਾਈ ਹੈ ਕੁਛ ਫੰਗਲ ਸਪੀਸੀਜ਼ ਇੱਦਾਂ ਦੀਆਂ ਜੋ ਹਮੇਸ਼ਾ ਹੀ ਕਿਸੇ ਹੋਰ ਚੀਜ਼ ਦੇ ਨਾਲ ਜੁੜ ਕੇ ਰਹਿੰਦੀਆਂ। ਲਾਈਕ ਆਪਾਂ ਪਹਿਲੇ ਪੁਆਇੰਟ ਦੇ ਵਿੱਚ ਗੱਲ ਕੀਤੀ ਆ ਲਾਈਕੈਂਸ ਦੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਵੀ ਸੇਮ ਚੀਜ਼ ਦੀ ਗੱਲ ਕਰਦੇ ਹਾਂ ਕਿ ਜਦੋਂ ਫੰਜਾਈ ਅਤੇ ਐਲਗੀ ਇੱਕ ਦੂਜੇ ਨਾਲ ਪਰਮਾਨੈਂਟਲੀ ਮਿਲ ਕੇ ਰਹਿੰਦੀਆਂ ਤਾਂ ਉਸ ਚੀਜ਼ ਦੇ ਜਿਹੜਾ ਰਿਲੇਸ਼ਨਸ਼ਿਪ ਹੁੰਦਾ ਜਿਹਦੇ ਵਿੱਚ ਦੋਨੋਂ ਇੱਕ ਦੂਜੇ ਨੂੰ ਕਰਦੇ ਆ ਪ੍ਰੋਫਿਟ ਪ੍ਰੋਵਾਈਡ ਕਰਦੇ ਆ, ਹਾਰਮਨੀ ਪ੍ਰੋਵਾਈਡ ਕਰਦੇ ਇੱਕ ਦੂਜੇ ਲਈ ਆਪਾਂ ਕਹਿ ਦਈਏ ਕਿ ਫੰਕਸ਼ਨ ਪਰਫੋਰਮ ਕਰਦੇ ਆ ਤਾਂ ਉਸ ਚੀਜ਼ ਨੂੰ ਬੋਲਦੇ ਆ ਆਪਾਂ ਸਿੰਬਾਇਓਟਿਕ ਐਸੋਸੀਏਸ਼ਨ। ਤਾਂ ਫੰਜਾਈ ਐਂਡ ਜੋ ਐਲਗੀ ਆ ਉਹ ਸਿੰਬਾਇਓਟਿਕ ਐਸੋਸੀਏਸ਼ਨ ਦੇ ਵਿੱਚ ਰਹਿੰਦੇ ਆ ਤਾਂ ਉਸ ਚੀਜ਼ ਨੂੰ ਬੋਲਦੇ ਆ ਲਾਈਕਨਸ। ਨੈਕਸਟ ਪੁਆਇੰਟ ਦਾ ਮੋਸਟ ਫੰਜਾਈ ਆਰ ਮਲਟੀ ਸੈਲੂਲਰ। ਇਹਦੇ ਵਿੱਚ ਕੀ ਆ ਕਿ ਪਹਿਲਾਂ ਆਪਾਂ ਹੁਣ ਤੱਕ ਦੇਖਿਆ ਕਿ ਜਿੰਨੇ ਵੀ
ਕਿੰਗਡਮ ਦੇ ਵਿੱਚ ਆ ਗਏ ਸੀ, ਜਿਹੜੇ ਲਾਈਕ ਆਪਾਂ ਮੌਂਡਰਾ ਦੀ ਗੱਲ ਕਰੀਏ, ਪ੍ਰੋਟਿਸਟਾ ਦੀ ਗੱਲ ਕਰੀਏ, ਤਾਂ ਉਹਦੇ ਵਿੱਚ ਯੂਨੀਸੈਲੂਲਰ ਸੀਗੇ ਔਰਗੈਨਿਜ਼ਮ। ਇਹਦੇ ਵਿੱਚ ਕੀ ਆ ਚੁੱਕਿਆ ਫੰਜਾਈ ਦੇ ਵਿੱਚ, ਦੇ ਆਰ ਦਾ ਮੋਸਟਲੀ ਮਲਟੀ ਸੈਲੂਲਰ ਔਰਗੈਨਿਜ਼ਮਸ। ਤਾਂ ਐਗਜ਼ਾਮਪਲ ਇਜ਼ ਦਾ ਯੀਸਟ। ਯੀਸਟ ਇੱਕ ਇਹਦੇ ਵਿੱਚ ਬਸ ਇੱਕ ਇੱਦਾਂ ਦੀ ਚੀਜ਼ ਆ ਜਿਹੜੀ ਕੀ ਹੈ ਯੂਨੀਸੈਲੂਲਰ ਫੰਗਸ ਆ, ਤਾਂ ਮੋਸਟਲੀ ਕੀ ਹੈ ਫੰਜਾਈ ਕੀ ਹੁੰਦੀ ਹੈ, ਕੀ ਹੈ ਇਟ ਇਜ਼ ਅ ਮਲਟੀ ਸੈਲੂਲਰ। ਐਂਡ ਐਗਜ਼ਾਮਪਲ ਇਜ਼ ਮਿਊਕਸ, ਪੈਨਸੀਲੀਅਮ ਐਂਡ ਈਸਟ ਐਕਸੈਕਟਰਾ। ਇਹ ਅਗਰ ਆਪਾਂ ਹੁਣ ਅੱਜ ਦੇ ਲੈਕਚਰ ਦੀ ਗੱਲ ਕਰੀਏ ਤਾਂ ਇਹ ਪਹਿਲੇ 3 ਕਿੰਗਡਮ ਸਿਸਟਮ ਜੋ ਮੈਂ ਸਟੱਡੀ ਕਰਵਾਇਆ ਤੁਹਾਨੂੰ, ਇਹਨਾਂ ਦੇ ਥੋੜ੍ਹੇ ਕਰੈਕਟਰ ਤੁਹਾਨੂੰ ਥੋੜ੍ਹੇ ਐਕਸਪਲੇਨ ਕਰਕੇ ਦੱਸਿਆ। ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਈਜ਼ੀਲੀ ਵੇ ਨਾਲ ਤੁਸੀਂ ਯਾਦ ਕਰਨ ਦੀ ਕੋਸ਼ਿਸ਼ ਕਰਨੀ ਆ। ਜੋ ਪੁਆਇੰਟਸ ਤੁਹਾਨੂੰ ਮੇਨ ਲੱਗਦੇ ਆ ਉਹਨਾਂ ਨੂੰ ਤੁਸੀਂ ਮੋਸਟਲੀ ਚੱਕਣਾ। ਅਗਰ ਆਪਾਂ ਪੁਆਇੰਟਸ ਦੀ ਗੱਲ ਕਰੀਏ ਯਾਦ ਕਰਨ ਲਈ ਤੁਹਾਨੂੰ ਕਿਸ ਤਰ੍ਹਾਂ ਹੈਲਪ ਮਿਲ ਸਕਦੀ ਆ, ਤਾਂ ਉਹ ਤੁਸੀਂ ਇੱਦਾਂ ਲੈ ਸਕਦੇ ਹਾਂ ਕਿ ਜਦੋਂ ਆਪਾਂ ਕਰੈਕਟਰਸ ਦੀ ਗੱਲ ਕਰਦੇ ਹਾਂ ਤਾਂ ਕਿਸੇ ਵੀ ਚੀਜ਼ ਦੇ ਕਰੈਕਟਰ ਨੂੰ ਲਿਖਣ ਵੇਲੇ ਆਪਾਂ ਮੇਨ ਗੱਲਾਂ ਯਾਦ ਰੱਖਦੇ ਹਾਂ, ਲਾਈਕ ਉਹਦੇ ਸਟਰਕਚਰ ਬਾਰੇ, ਕਿ ਉਹਦਾ ਸਟਰਕਚਰ ਕਿੱਦਾਂ ਦਾ, ਸਿੰਪਲ ਹੈ, ਕੰਪਲੈਕਸ ਹੈ, ਮਲਟੀ ਸੈਲੂਲਰ ਹੈ, ਯੂਨੀਸੈਲੂਲਰ ਹੈ, ਕਿਵੇਂ ਆਪਾਂ ਗੱਲ ਕਰਦੇ ਹਾਂ। ਸੈਕਿੰਡ ਪੁਆਇੰਟ ਆਪਾਂ ਗੱਲ ਕਰਦੇ ਹਾਂ ਮੋਡ ਆਫ ਨਿਊਟ੍ਰੀਸ਼ਨ, ਉਹ ਨਿਊਟ੍ਰੀਸ਼ਨ ਆਪਣਾ ਕਿੱਥੋਂ ਲੈਂਦੇ ਆ। ਥਰਡ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਵਿੱਚ ਸੈੱਲ ਵਾਲ ਕੋਈ ਪ੍ਰੈਜੈਂਟ ਹੈ ਜਾਂ ਨਹੀਂ ਹੈ। ਫੋਰਥ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਵਿੱਚ ਕੋਈ ਸਪੈਸ਼ਲ ਕਰੈਕਟਰਿਸਟਿਕਸ, ਅਲੱਗ-ਅਲੱਗ ਕਿੰਗਡਮ ਦੇ ਵਿੱਚ ਅਲੱਗ-ਅਲੱਗ ਸਪੈਸ਼ਲ ਕਰੈਕਟਰਿਸਟਿਕਸ ਹੁੰਦੇ ਆ, ਅਸੀਂ ਉਹਨਾਂ ਦੀ ਗੱਲ ਕਰ ਸਕਦੇ ਹਾਂ। ਅਤੇ ਐਂਡ ਦ ਲਾਸਟ ਵਨ ਇਜ਼ ਫॉर ਐਗਜ਼ਾਮਪਲ, ਕਿ ਉਹਨਾਂ ਦੇ ਵਿੱਚ ਕਿਹੜੇ ਔਰਗੈਨਿਜ਼ਮ ਜਿਹੜੇ ਆ ਉਹ ਆ ਜਾਂਦੇ ਆ। ਅੱਜ ਦਾ ਜਿਹੜਾ ਆਪਣਾ ਲੈਕਚਰ ਸੀਗਾ ਅੱਜ ਇੱਥੇ ਹੀ ਫਿਨਿਸ਼ ਕਰਦੇ ਹਾਂ। ਤੁਸੀਂ ਇਸ ਲੈਕਚਰ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਸੁਣੋ, ਅੱਛੀ ਤਰ੍ਹਾਂ ਸੁਣੋ। ਜੇ ਕੋਈ ਵੀ ਕਿਉਰੀ ਹੈ ਜਾਂ ਕੋਈ ਵੀ ਤੁਹਾਨੂੰ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਪਲੀਜ਼ ਮੈਨੂੰ ਥੱਲੇ ਕਮੈਂਟ ਕਰਕੇ ਦੱਸ ਸਕਦੇ ਆ, ਤਾਂ ਆਪਾਂ ਉਸ ਪ੍ਰੋਬਲਮ ਨੂੰ ਡਿਸਕਸ ਕਰ ਸਕਦੇ ਹਾਂ। ਨੈਕਸਟ ਵੀਡੀਓ ਦੇ ਵਿੱਚ ਮੈਂ ਨੈਕਸਟ ਇੱਥੋਂ ਕਿੰਗਡਮ ਪਲਾਂਟੇ ਤੋਂ ਆਪਣੀ ਵੀਡੀਓ ਸਟਾਰਟ ਕਰੂੰਗਾ ਅਤੇ ਉਹਦੇ ਅੱਗੇ ਮੈਂ ਉਹਦੇ ਕਰੈਕਟਰਿਸਟਿਕਸ ਵਗੈਰਾ ਸਾਰੇ ਡਿਸਕਸ ਕਰਾਂਗੇ। ਸੋ ਮੇਰੇ ਚੈਨਲ ਨੂੰ ਲਾਈਕ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਫॉर ਮੋਰ ਬਾਇਓਲੋਜੀ